दंडवत वंदन अनकबार सर्व कला समरथ डोलन ते राखो प्रभु नानक दे कर नानक दे कर फिरत फिरत प्रभु आया परया तो नानक की प्रभ बेनती अपनी भगती लाए नानक की प्रभ बेनती अपनी भगती अगम अगोचर सच साहेब मेरा नानक बोले बुलाया तेरा नानक बोले बुलाया तेरा वाहिगुरु जी का खालसा वाहिगुरु जी की फतेह गज बज के आखो जी वाहिगुरु जी का खालसा वाहिगुरु जी की अपना नाम जपावो अपना नाम जपावो अपना देहो अपना नाम देहो अपना नाम देहो इत्थे रह मोहे परदेसन दूर ते आई मोहे परदेसन दूर ते आई मोहे पर अपना नाम जपावो अपना नाम जपावो अपना गरीब नवाज बापू जी अनंत जन्मां दी यात्रा तो बाद तुमरी कृपा ते मनुख दे पाई है दे वैसे ऐसी चलता जगजीत सिंह जी भी करा दें तो बहुत आनंद आवे रखो वाहिगुरु तेरी कृपा नाले मनुखा दे मिली मैं कहना तू मेरे ते तरस खा मनुखा दे च आए मेरे दे उत्ते तू ते मैनू सतगुर सज्जन मिला सतगुरु सज्जन दा मिलाप करा रहम कर मेरे उत्ते जे तू तरस खावे ते तरस पिया मेरे ते रहमत होवे ते जिंदगी च पुत मिले आए धियां मिलिया ने कारोबार मिले ने सरदारियां मिलिया एक नहीं मिलिया उहदा नाम है सतगुरु आखो वाहिगुरु की नाम है जी सतगुरु सज्जन मिलिया भरा मिलिया सी धी मिली पुत मिलिया सज्जन मिले दोस्त मिले मगर तन ते मन ना पुत मिलन करके हरिया होया ना धी मिल पता लग रहा जी ना धी दे मिलन करके तन ते मन हरिया होया मिला ना मैनू सतगुरु जिहदे मिलाप दे नाल ही तन मन धी वै उच्ची बोलो किहदे मिलन नाल आ हा हा क्या बात है आनंद आ गया पता लगा जी किनू मिला सतगुरु नू मिला उन्हें कहा तू इतना कर पहलों चिथ गल नू भी जे वो तेरे घर आ जाए तो कोई चादर हैगी विछाउण नू पकड़ दे ओ के नहीं हाली पकड़ चाहिए जदों वो तेरे घर आ जाए गुरु गोबिंद सिंह साहब
सतगुरु तो आप गुरु गोबिंद सिंह कहने ना, सतगुरु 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 गोबिंद जी हो, बोलो भला तीन बार, कित होर किसी सतगुरु ना मान लियो। वेखो शब्द किड्डा प्यारा, सत तीन बार उंगल ते गिणो, सतगुरु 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 गोबिंद जी हो। सतगुरु कौन आ? गुरु गोबिंद सिंह साहब। वो अगों कहती है भी जे तेरे घर आ, उन्हें कहा नहीं नवी होवे पुरानी होवे मैं वो चादर उहदे लई रखनी चाहुंदा जिते कोई ना बैठा होवे, जिते भाव भी समझ रहे हो, वैसे तो आप एक दूसरे नूं समझदे हां। आखो वाहिगुरु, जिस चादर ते हैगी दस बाबे नानक दिया पुत्रा, दूर दूर तक बैठा तू सुन रहा इस चैनल ते, अपने आप नूं पुछ तेरी सुरत दी चादर इन्नी कोरी हैगी है जिते कोई ना बैठा होया। सिख दी जिंदगी इन्नी इतरा दी तरसयोग हो गई, इहदी सुरत विच एक नहीं दो नहीं तीन नहीं, इहदी सुरत विच पिपल भी हैगा है। कि पिपल भी हैगा, जे कोई लागे तुरिया जांदा पिपल नूं मत्था टेक रहा ते भी टेक जांदा है, ते सुरत उत्ते कोई बह गया है, सुरत उत्ते कोई पता लग रहा कि वैसे बोल रहे हो। जे किसी मूर्ति नूं तू मत्था टेकदा ते तेरी सुरत उत्ते कोई बह गया है, तेरी सुरत दी चादर ते वट पै गए ने, ते जिहड़ी सुरत दी चादर ते वट पै उत्थे मेरा कलगियां वाला पातशाह नहीं बहिंदा। आखो वाहिगुरु, उत्थे मेरा कलगियां वाला पातशाह हथ मार हाँ भला, वाहिगुरु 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 वाहिगुरु। जिउंदे रहो। जोड़ के गुरु वाहे गुरु वाहे गुरु गुरु लक सीधा रखो, गोडिया ते हाथ रखो, टेक के जपो। तू कहिंदे सौरदा नहीं है ते मिंड सवार देंदा है, ताड़ी विगड़ी होई नूं एक मिंड सवारू। वाहिगुरु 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 वाहिगुरु। आखो सतनाम श्री। इस सुरत रूपी चादर दे उत्ते की कीता है? हथ मारे ने किता, हथ मारे साफ की। उन्हें आते ने कहा नाम तू जपया है, ये कोई शक नहीं भी तू नाम जप के चादर दे वट, कुलदीप सिंह बोलो ना, चादर दे वट तू कड़ते ने, मैं भी वेख लें। मगर मेरी रूह कहती गुरु कलगीधर पातशाह कहते इस चादर ते कोई बैठा है, हाजिर हो जी, समझते हो चिट्टी केस की, इस चादर ते कोई बैठा है, कोरी नहीं गई। एक बचन सरकार दा बड़ा प्यारा है, दुर्जन बोलो, दुर्जन मैंने दूजा पाओ, दूजा पाओ। गुरु गोबिंद सिंह तो अलावा किसी नाल इश्क करना ये दुर्जन आ, पता भी लगता कि नहीं सचमुच, तुसी सच जाने हो। इश्क जो दो जगह ते नहीं हुंदा, लक सीधा रखियो सचेत होके सुनो। इश्क दी परिभाषा ही यह आ, रत्ते रंग। जिन्होंने खुदा नाल इश्क किया है ना, उन्हें होर किसी नाल नहीं किया। बड़ी सुंदरता नाल आख्या तुझ बिन दूजा ना तेरे तो अलावा नहीं। नानक की बेनती आ मैं तेरा जोर, बोलो हाँ, मैं ते तेरा ही आशक हाँ।
सिखा तू कि रब मिलदा नहीं, मिलदियां ढिल ना हो भी जे नीयत रास करे, करना कित नीयत नू इनी रास, करना प्यार। दुर्जन का मतलब दूजा भाव, बोलो जरा, दूजा भाव का मतलब। गुरु गोबिंद सिंह नाल भी इश्क ते तीन पैसे टके वाले किसी बाबे नाल भी इश्क, ता नहीं बेड़ियां बन्ने लगदियां। आखो वाहेगुरु, ता नहीं। तो सचमुच सुन वाले हो तुसी, भागा वाले हो, तोड़ दे ठगा। कविता ठगा बोलो, ठगा बोलो, ठगा। मैं अपने कोले नहीं बोलता, ठगा निहम त्रोड़ नहीं, ठगा निहम त्रोड़। ठगा नालों ने आ वेख के डी छत्ती मिलता है, तू ठगा नाल भी यारी रखे। आखो वाहेगुरु, ते तू गुरु गोबिंद सिंह साहब जिहड़े लुट्टण वाले उन्हां नाल भी यारी, ते जिहड़ा लुटाउण वाला उहदे नाल भी यारी। इतना नहीं नंबणी है, जिहड़ा सब कुछ लुटा गया उहदे नाल भी यारी, जिहड़े सारी दुनिया नूं लुट के खा गए। इतना नहीं नंगणी है, इश्क इक्के थां ही हुंदा है, इश्क दी परिभाषा ही इह आ इक थां। आखो वाहेगुरु, की लिखिया साची प्रीत ये इश्क कहिंदे जे, ये रविदास कोलों सिखो की करना, इश्क करना। जदन तो तेरना जोड़ लिया ना तुम स्यों जोर, भर भर के बोलना, इतना नहीं, तुम स्यों जोर दस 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 समाज नू। जिदन दी मैं उहदे नाल जोड़ ली अवर संघ तोड़ती, ये साडा दो मूहां वाला प्यार रब नू नहीं चंगा लगता। दो मूह रख के इश्क नहीं हुंदे हुंदे। आखो वाहेगुरु, अब हम चली, अब हम चली, जब हम शरण प्रभु की आई, राख प्रभु पावे मार, राख प्रभु। शब्द सी दुर्जन, दुर्जन की आख्या, दुर्जन का अर्थ दूजा। रब नाल भी प्यार, ते देवी देवत्या नाल भी प्यार, पीरा कबरां वाले नाल भी प्यार, पंडतां नाल भी प्यार, मुल्लां नाल भी प्यार, इनू कहिंदे दुर्जन। ते मेरी सुरत विच एक मेरा सब तो वड्डा दुर्जन की है, दूसरा भाव। ते किते अकी एक दिन बोली कविता, दुर्जन तू जल पहाड़ी नहीं, दुर्जन तू जल पहाड़ी, पहाड़ी मींस अग च। मेरे आ दूसरे भाव, तू अग च पै के सड़ जा, मेरे अंदरला दूसरा भाव अग च पै के सड़ जाए। कोई पता लग रहा जी कि नहीं जी? वेखो आनंद आवे तो फिर आनंद च झूमो, एक गुरबाणी है, एक शक्कर खंड नवात गुड़ माख्यो माझा दुध सबे वस्तु मिठियां, लोको बाणी नालों मिठा कुछ नहीं हैगा, ये गल अपने अंदर वसा लो, इनू समझ समझ के पढ़ो। जो रस तुहानू धन गुरु नानक पातशाह दी अमृत बाणी विचों मिलूगा, वह कितों नहीं मिलना। एक पासे दुनिया भर दीआं गल्लां तोलियां, एक पासे मेरे बाबे नानक दी अमृत बाणी तोली, ते रिजल्ट कढ़िया सबे वस्तु मिठियां। रब नहीं, इतना नहीं पढ़ना, रब बोलो, हे रब्बा ना पुजन तोदा, तेरी मिठास के मुकाबले ये मिठी नहीं गी, दुनिया दियां गल्लां तेरी बाणी की मिठास के मुकाबले कोई मिठियां नहीं गियां, सब फिकियां ने। आखो वाहेगुरु, फिर चलिया जे मैं उत्थे दुर्जन, दुर्जन का भाव अज तो वेखियो किन्ना है, सचमुच ही बहुत कुछ कहण नूं दिल करता है। डॉक्टर ने कहा सी तू हौली हौली बोलना है, मगर मेरा दिल करदा मैं फटां,
ਤੁਹਾਡੇ ਸਾਹਮਣੇ ਤੁਹਾਨੂੰ ਉਸ ਗੱਲ ਦਾ ਪਤਾ ਲੱਗ ਜੇ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਆ ਦੂਸਰਾ ਭਾਵ ਇਹਨੇ ਤੁਹਾਨੂੰ ਰੱਬ ਨੂੰ ਮਿਲਣ ਨਹੀਂ ਦਿੱਤਾ ਨਹੀਂ ਤਾਂ ਇੰਨੇ ਸਾਲ ਤਾਂ ਲੱਗਣੇ ਹੀ ਨਹੀਂ ਸੀ ਧੰਨੇ ਪਾਇਆ ਬਾਲ ਬੁੱਧ ਉਹਨੇ ਦੂਸਰਾ ਭਾਵ ਮਟਾਤਾ ਅਤੇ ਬਚਪਨ ਵਿੱਚ ਹੀ ਰੱਬ ਮਿਲ ਗਿਆ ਧਰੂ ਨੂੰ ਮਿਲ ਗਿਆ ਪ੍ਰਹਲਾਦ ਨੂੰ ਮਿਲ ਗਿਆ ਕਿ ਨਹੀਂ ਉਹਨਾਂ ਦੀ ਯਾਰੀ ਕਈ ਥਾਂ ਹੀ ਨਹੀਂ ਸੀ ਸਿੱਖਾ ਲੱਭਦਾ ਫਿਰਦਾ ਗੁਰੂ ਨੂੰ ਰੁਲ ਗਿਆ ਹੈ ਗੁਰੂ ਤੋਂ ਬਿਨਾਂ ਰੁਲ ਗਿਆ ਹੈ ਮਗਰ ਕਦੀ ਆਪਣੀ ਕਰਤੂਤ ਨਹੀਂ ਵੇਖੀ ਤੇਰੀ ਯਾਰੀ ਕਿੰਨੀ ਜਗ੍ਹਾ 'ਤੇ ਆ ਤੇਰੇ ਘਰ ਆਵੇ ਕੌਣ ਆਖੋ ਵਾਹਿਗੁਰੂ ਤੇਰੇ ਘਰ ਕੌਣ ਆਵੇ ਤੇਰੀ ਕਰਤੂਤ ਨੂੰ ਜਾਣਦਾ ਹੈ ਘੜ ਘੜ ਕੇ ਭਲੇ ਬੁਰੇ ਕੀ ਜਾਣਦਾ ਹੈ ਤੂੰ ਕਿੱਥੇ ਕਿੱਥੇ ਤੁਰਿਆ ਫਿਰਦਾ ਸੱਚੀ ਮੁੱਚੀ ਤੇਰੀ ਰਿਪੋਰਟ ਲੋਕ ਕੀ ਕਰਦੇ ਆ ਵੀ ਸੀ ਆਈ ਡੀ ਕਰਦੇ ਆ ਆਖੋ ਵਾਹਿਗੁਰੂ ਕਿਸੇ ਦੀ ਕੋਈ ਸੀ ਆਈ ਡੀ ਕਰਦਾ ਅਤੇ ਹੋ ਸਕਦਾ ਸੀ ਆਈ ਡੀ ਦੇਣ ਵਾਲਾ ਰਿਪੋਰਟ ਗਲਤ ਦਿੰਦਾ ਹੋਵੇ ਇਹ ਸੀ ਆਈ ਡੀ ਵੀ ਆਪ ਕਰਦਾ ਹੈ ਨਹੀਂ ਇਹ ਸੀ ਆਈ ਡੀ ਵੀ ਇਹ ਕਿਸੇ ਨੂੰ ਠੇਕੇ 'ਤੇ ਤਨਖਾਹ ਨਹੀਂ ਦਿੰਦਾ ਇਹ ਹਰ ਇੱਕ ਦੇ ਨਾਲ ਤੁਰ ਕੇ ਉਹਦੀ ਸੀ ਆਈ ਡੀ ਕਰਦਾ ਵੀ ਇਹ ਕਿੱਥੇ ਕਿੱਥੇ ਧੱਕੇ ਖਾਂਦਾ ਫਿਰਦਾ ਬੰਦਾ ਨਹੀਂ ਤਾਂ ਰੱਬ ਰੱਬ ਤੇ ਇੰਨਾ ਪਿਆਰ ਸਿੱਖ ਨਾਲ ਕਰਦਾ ਹੈ ਤੇ ਗੁਰਸਿੱਖ ਕੋ ਜੀ ਨਾਲ ਸੰਭਾਰੇ ਜੀ ਨਾਲ ਸੰਭਾਰੇ ਮਤਲਬ ਕਲੇਜੇ ਨਾਲ ਲਾ ਕੇ ਰੱਖਦਾ ਹੈ ਸਮਾਂ ਦੌੜ ਜਾਣਾ ਹੈ ਜਾਪ ਸਾਹਿਬ ਦੀ ਕਥਾ ਕਰਨੀ ਆਖੋ ਵਾਹਿਗੁਰੂ ਦੁਰਜਨ ਬੋਲਿਆ ਕਰੋ ਹੁਣ ਨੂੰ ਤੇ ਚੇਤੇ ਹੋ ਜਾਣਾ ਹੈ ਤੂੰ ਜਲ ਜਲ ਪਹਾੜੀ ਪਹਾੜੀ ਮਿੰਜ ਪਹਾੜ ਅੱਗ ਹੁੰਦੀ ਦੂਜੀ ਪਾਏ ਗੁੱਜੀ ਪਾਏ ਜਲੇ ਸੰਸਾਰ ਭਾਏ ਮਣੇ ਅੱਗੇ ਤੋਂ ਭਾਏ ਸ਼ਬਦ ਪੜੋਗੇ ਤੇ ਅੱਗ ਅਰਥ ਕਰਿਓ ਆਖੋ ਵਾਹਿਗੁਰੂ ਦੁਰਜਨ ਤੂੰ ਜਲ ਪਹਾੜੀ ਵਿਛੋੜਾ ਮਰ ਜਾ ਹਾਏ ਹਾਏ ਕਿਸ ਰੰਗ 'ਚ ਜਾ ਕੇ ਆਖਿਆ ਪਤਾ ਲੱਗਾ ਹੈ ਜੀ ਦਿੱਲੀ ਵਾਲਿਓ ਪਤਾ ਲੱਗਾ ਹੈ ਵਿਛੋੜਾ ਮਰ ਜਾ ਜੇ ਕੋਈ ਕਿਸੇ ਨੂੰ ਆਖਿਆ ਤੈਨੂੰ ਅੱਗ ਲੱਗ ਜਾਏ ਕਿਸੇ ਨੂੰ ਕਹੀਏ ਜਾਂ ਮਰ ਜਾ ਗਲੋਂ ਲੱਥ ਇਹ ਦੋ ਚੀਜ਼ਾਂ ਨੂੰ ਮੇਰਾ ਗੁਰੂ ਅੰਦਰੋਂ ਆਵਾਜ਼ਾਂ ਦੇ ਰਿਹਾ ਹੈ ਦੂਜਾ ਭਾਵ ਤੂੰ ਸੜ ਜਾ ਵਿਛੋੜੇ ਦਾ ਕਾਰਨ ਆ ਹਉਮੇ ਰੋਗ ਵਿਛੋੜਾ ਕੀ ਆ ਹਉਮੇ ਦਾ ਇਹ ਦੋ ਬਿਮਾਰੀਆਂ ਜਿਹੜੀਆਂ ਤੇਰੀਆਂ ਅੰਦਰ ਆਊਗਾ ਤੇਰੀ ਸਰੀਰ ਦੇ ਉੱਤੇ ਮੈਂ ਤਾਂ ਹੱਥ ਜੋੜਦਾ ਗੁਰੂ ਦੀ ਹਜ਼ੂਰੀ 'ਚ ਬੈਠਾ ਕਹਿੰਦਾ ਇਹ ਦੋਵੇਂ ਚੀਜ਼ਾਂ ਅੰਦਰੋਂ ਕੱਢ ਦਿਓ ਸਵੇਰੇ ਗੁਰੂ ਗੋਬਿੰਦ ਸਿੰਘ ਤੁਹਾਡੀ ਸ਼ੇਜ਼ 'ਤੇ ਬੈਠਾ ਹੋ ਬੈਠੂਗਾ ਗੁਰੂ ਦੇ ਭਰੋਸੇ 'ਤੇ ਕਹਿ ਰਿਹਾ ਬੈਠੂਗਾ ਕਿੰਨਾ ਕੁ ਚਿਰ ਡਰਾਮਾ ਕਰੋਗੇ ਧਰਮ ਦਾ ਇਹ ਧਰਮ ਮਿਲਾਪ ਲਈ ਹੁੰਦਾ ਹੈ ਸੱਜਣ ਸੱਚਾ ਪਾਤਸ਼ਾਹ ਅੱਗੇ ਲਿਖਿਆ ਸੱਜਣ ਦੁਰਜਨ ਦੂਜਾ ਇੱਥੇ ਵਿਆਖਿਆ ਕਰਤੀ ਦੁਰਜਨ ਦੂਜਾ ਭਾਉ ਹੈ ਵਿਛੋੜਾ ਹੋਮੇ ਰੋਗ ਬੋਲੋ ਤੋ ਇਹ ਪਰਮਜੀਤ ਨੇ ਵਿਆਖਿਆ ਨਹੀਂ ਕੀਤੀ ਇਹ ਪੰਜਵੇਂ ਪਾਤਸ਼ਾਹ ਨੇ ਕੀਤੀ ਡੱਖਣੇ ਮਹੱਲਾ ਪੰਜਵਾਂ ਦੁਰਜਨ ਅਤੇ ਵਿਛੋੜਾ ਪਤਾ ਲੱਗ ਗਿਆ ਹੁਣ ਨਹੀਂ ਮੁੱਲਾਂਪੁਰ ਵਾਲੇ ਨੇ ਹਾਲੀ ਸਿਰ ਨਹੀਂ ਪੂਰਾ ਲਿਆ ਦੁਰਜਨ ਪਤਾ ਲੱਗ ਗਿਆ ਵੀ ਦੁਰਜਨ ਜਿਹੜਾ ਆਖਿਆ ਦੁਰਜਨ ਤੂੰ ਜਲ ਪਹਾੜੀ ਦੁਰਜਨ ਦਾ ਅਰਥ ਆ ਦੂਸਰਾ ਭਾਵ ਦੁਰਜਨ ਦੂਜਾ ਭਾਵ ਹੈ ਵਿਛੋੜਾ ਹੋਮੇ ਰੋਗ ਵਿਛੋੜਾ ਵਿਛੋੜੇ ਦਾ ਕਾਰਨ ਕੀ ਹੈ ਹੋਮੇ ਦਾ ਰੋਗ ਦੋਵਾਂ ਨੂੰ ਆਖਿਆ ਵਿਛੋੜਾ ਤੂੰ ਮਰ ਜਾ ਗਲੋਂ ਲੱਥ ਮੇਰਿਓ ਅਤੇ ਵਿਛੋੜਾ ਕੀ ਹੋਮੇ ਦਾ ਰੋਗ ਕਿਸੇ ਅੱਕੀ ਹੋਈ ਨੇ ਆਖਿਆ ਮੇਰੇ ਗਲੋਂ ਲੱਥੋ ਦੂਸਰੇ ਭਾਵ ਨੂੰ ਕਿਹਾ ਮੇਰੇ ਅਤੇ ਹੋਮੇ ਰੋਗ ਨੂੰ ਕਿਹਾ ਮੇਰੇ ਜਿਨ੍ਹਾਂ ਨੇ ਮਿਲਣਾ ਸੀ ਦੁਰਜਨ ਦੂਜਾ ਭਾਉ ਹੈ ਵਿਛੋੜਾ ਹੋਮੇ ਰੋਗ ਇਹਨਾਂ ਨੂੰ ਦੂਰ ਕਹਾਂ ਵਿਛਾਹਾਂ ਚਾਦਰ ਆਪਣੀ ਸੁਰਤ ਦੀ ਸੱਜਣ ਸੱਚਾ ਪਾਤਸ਼ਾਹ ਬੋਲੋ ਜਿਸ ਮਿਲ ਕੀ ਚੈ ਭੋਗ ਜਿਸ ਮਿਲ ਕਰਹਾਂ ਸੁਰਤ ਦੀ ਚਾਦਰ ਸਾਫ ਅਤੇ ਬੈਠਾ ਤੇਰੀ ਸ਼ੇਜ਼ ਦੇ ਉੱਤੇ ਕਰ ਲਾ ਭੋਗ ਸੁਰਤ ਅਤੇ ਸ਼ਬਦ ਦਾ ਭੋਗ ਸੁਰਤ ਦਾ ਤੇਰੀ ਸੁਰਤ ਅਤੇ ਸ਼ਬਦ ਆਣ ਕੇ ਬੈਠੂਗਾ ਅਤੇ ਕਰ ਲਈ ਭੋਗ ਵਾਹਿਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ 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 ਵਾਹਿਗੁਰੂ
ਜਿੰਦੇ ਰਹੋ, ਗੋਡਿਆਂ 'ਤੇ ਹੱਥ ਰੱਖੋ, ਰੀੜ੍ਹ ਦੀ ਹੱਡੀ ਸਿੱਧੀ ਰੱਖੋ, ਸਭ ਤੋਂ ਉੱਤਮ ਕੰਮ ਕਰ ਰਹੇ ਹੋ। ਇਹਦੇ ਤੋਂ ਉੱਤੇ ਕੋਈ ਕੰਮ ਨਹੀਂ ਰੱਬ ਦੀ ਇਬਾਦਤ ਤੋਂ। ਚੁਗੋ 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 ਦਾਣੇ ਚੁਗੋ, ਤੁਹਾਡੀ ਰੂਹ ਦੀ ਖੁਰਾਕ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਬੇਨਤੀ ਕਰਕੇ ਪੁੱਛ ਲਾਂ, ਇਹ ਗੱਲਾਂ ਯਾਦ ਹੋ ਗਈਆਂ? ਦੁਰਜਨ ਦੁਰਜਨ ਤੂੰ ਜਲ ਪਹਾੜੀ, ਬਸ ਬਹੁਤ ਖੁਸ਼ੀ ਹੋਊਗੀ। ਸੱਚਮੁੱਚ ਕੋਈ ਭੇਟਾ ਨਹੀਂ ਚਾਹੀਦੀ ਸਿੱਖ ਨੂੰ, ਸ਼ਬਦ ਚੇਤੇ ਹੋ ਜਾਏ, ਇਹਦੇ ਨਾਲ ਦੀ ਕੋਈ ਭੇਟਾ ਨਹੀਂ। ਕਿਸੇ ਦੀ ਜ਼ਿੰਦਗੀ ਸੁਧਰ ਜਾਵੇ, ਇਹਦੇ ਨਾਲ ਦੀ ਕੀ ਭੇਟਾ ਹੋ ਸਕਦੀ? ਕਿਸੇ ਦੇ ਅੰਦਰੋਂ ਦੂਜਰਾ ਖਤਮ ਹੋ ਜਾਏ, ਇਹਦੇ ਨਾਲੋਂ ਬੱਚੀਏ ਕੀ ਭੇਟਾ ਹੋ ਸਕਦੀ? ਆਖੋ ਵਾਹਿਗੁਰੂ। ਧਰਮ ਸੇਤੀ ਵਪਾਰ ਨਾ ਕੀਨੋ, ਬੋਲੋ ਕੀਤਾ ਜੇ। ਹਰ ਵਪਾਰ 'ਚ ਬੇਈਮਾਨੀ ਹੋ ਸਕਦੀ, ਧਰਮ ਦੇ ਵਪਾਰ 'ਚ ਬੇਈਮਾਨੀ ਨਹੀਂ ਹੁੰਦੀ। ਇੱਥੇ ਸੱਚ ਨਿਬੜਦਾ ਹੈ, ਪੈਰਾਂ ਤੋਂ ਲੈ ਕੇ ਸਿਰ ਤੱਕ ਸੱਚੇ ਹੋ ਜਾਓਗੇ ਅਤੇ ਧਰਮ ਦਾ ਵਪਾਰ ਚੱਲ ਪੂ ਨਹੀਂ। ਅਤੇ ਧਰਮ ਦਾ ਵਪਾਰ ਕਿਸੇ ਦਾ ਚੱਲਿਆ ਨਹੀਂ, ਨਾ ਕਿਸੇ ਖੁੱਲ੍ਹੇ ਦਾੜੇ ਵਾਲੇ ਦਾ ਚੱਲਿਆ, ਨਾ ਨੀਲੀ ਵਾਲੇ ਦਾ, ਨਾ ਪੀਲੀ ਵਾਲੇ ਦਾ, ਨਾ ਚਿੱਟੇ ਵਾਲੇ ਦਾ। ਕਦੀ ਵੇਖਿਆ ਨਹੀਂ ਜੇ ਅੰਦਰ ਜਿਹੜਾ ਵਪਾਰ ਚਾਲੂ ਹੋ ਜੇ ਉਹਦੇ ਨਾਲ ਅਕਾਊਂਟ 'ਚ ਪੈਸੇ ਆਉਣੇ ਸ਼ੁਰੂ ਹੋ ਜਾਂਦੇ। ਇੱਧਰ ਵੇਖੋ ਜੀ, ਜਾਓ ਨਾ ਕਿਤੇ, ਜਿਹੜਾ ਵਪਾਰ ਚਾਲੂ ਹੋ ਜੇ ਉਹਦੇ ਫਿਰ ਅਕਾਊਂਟ 'ਚ ਪੈਸੇ ਸ਼ੁਰੂ। ਤੁਹਾਡੇ ਆਇਆ ਕਦੀ ਕੋਈ ਧਰਮ ਦਾ ਰੁਪਈਆ? ਆਹ ਰੁਪਈਏ ਨਹੀਂ, ਲੋਕਾਂ ਨੇ ਹੁਣ ਇਸ ਵਪਾਰ ਵਿੱਚੋਂ ਵੀ ਪੈਸੇ ਕਮਾਉਣੇ ਸ਼ੁਰੂ ਕਰਤੇ। ਧਰਮ ਕਿੰਨਾ ਕੁ ਆਇਆ ਹੈ? ਆਖੋ ਵਾਹਿਗੁਰੂ। ਜਿਹੜੇ ਧਰਮ ਦਾ ਮੈਂ ਵਪਾਰ ਸ਼ੁਰੂ ਕੀਤਾ ਹੈ, ਅੱਜ ਦਿਨ ਤੋਂ ਕਿਰਪਾਨ ਪਾਈ, ਉਹ ਕੜਾ ਪਾਇਆ, ਇਹ ਕੰਘਾ ਰੱਖਿਆ, ਇਹ ਬਾਣਾ ਪਾਇਆ, ਇਹ ਧਰਮ ਦਾ ਕੀ ਸ਼ੁਰੂ ਹੋਇਆ? ਵਪਾਰ ਸ਼ੁਰੂ ਹੋਇਆ। ਕਦੀ ਚੈੱਕ ਨਹੀਂ ਕੀਤਾ ਤੂੰ ਆਪਣਾ ਅਕਾਊਂਟ ਕਿੰਨੇ ਕੁ ਪੈਸੇ ਆਏ ਆ, ਮੈਂ ਕਿੰਨਾ ਕੁ ਧਰਮੀ ਹੋਇਆ? ਆਖੋ ਵਾਹਿਗੁਰੂ। ਜਿਤਨਾ ਪੈਸੇ ਵਾਲਾ ਕਹਿੰਦਾ ਮੈਂ ਕਿੰਨਾ ਕੁ ਅਮੀਰ ਹੋਇਆ। ਪਕੜ ਰਹੇ ਹੋ ਜੀ, ਸਾਰਿਆਂ ਨੂੰ ਪਤਾ ਲੱਗ ਰਿਹਾ। ਪੈਸੇ ਵਾਲਾ ਕਹਿੰਦਾ ਵੀ ਮੈਂ ਇੰਨੇ ਦਿਨ ਤੋਂ ਕੰਮ ਕਰ ਰਿਹਾ ਅਤੇ ਮੇਰੇ ਅਕਾਊਂਟ 'ਚ ਹਰ ਮਹੀਨੇ ਇੰਨੇ ਪੈਸੇ ਆ ਰਹੇ ਅਤੇ ਇੰਨੇ ਜਮ੍ਹਾਂ ਹੋ ਗਏ। ਕਰਦਾ ਇੱਕ ਨਹੀਂ ਹਿਸਾਬ ਕਿਤਾਬ? ਤੂੰ ਨਹੀਂ ਕਦੀ ਸੋਚਿਆ ਮੈਂ ਅੰਮ੍ਰਿਤ ਵੇਲੇ ਉੱਠਦਾ, ਇਸ਼ਨਾਨ ਕਰਦਾ, ਗੁਰਦੁਆਰੇ ਜਾਂਦਾ, ਬਾਣੀ ਪੜ੍ਹਦਾ, ਮੇਰੇ ਇਸ ਅਕਾਊਂਟ 'ਚ ਮੇਰੀ ਸੁਰਤ 'ਚ ਕੋਈ ਆਵਾਜ਼ ਆਈ ਹੈ ਵੀ ਚਾਰ ਪੈਸੇ ਜਮ੍ਹਾਂ ਹੋ ਗਏ? ਬੋਲੋ ਨਾ ਗੁਰੂ ਕਿਸੇ ਕੋਲ ਆਈ? ਇੱਥੋਂ ਪਤਾ ਲੱਗਾ ਵਪਾਰ ਅਜੇ ਸ਼ੁਰੂ ਨਹੀਂ ਹੋਇਆ। ਮੈਂ ਕੱਪੜੇ ਕੁੱਪੜੇ 'ਤੇ ਪਾ ਲਿਆ, ਗੁਰਦੁਆਰੇ ਜਾਣ ਦਾ ਰੋਜ਼ ਦਾ ਢੋਂਗ ਮੇਰਾ ਹੈਗਾ ਹੈ, ਮਗਰ ਮੈਂ ਕਮਾਇਆ ਕੁਛ ਨਹੀਂ। ਧਰਮ ਸੇਤੀ ਵਪਾਰ ਨਾ ਕੀਨੋ, ਬੋਲੋ। ਤੁਹਾਨੂੰ ਕਿਤਨਾ ਪਤਾ ਜੀ, ਤੁਹਾਨੂੰ ਕਿਤਨਾ ਪਤਾ ਵੀ ਮੈਂ ਵਪਾਰ ਸ਼ੁਰੂ ਨਹੀਂ ਕੀਤਾ? ਕਹਿੰਦੇ ਕਰਮ ਨਾ ਕੀਤੋ ਮਿੱਤ, ਕਰਮ ਨਾ ਕੀਤੋ ਮਿੱਤ। ਕਰਮ ਨੂੰ ਮਿੱਤਰ ਬਣਾਏ ਜਿਹੜੇ ਕਰਮ ਹੁੰਦੇ ਚੰਗੇ, ਚੰਗੇ ਕਰਮਾਂ ਨੂੰ ਮਿੱਤਰ ਬਣਾਏ, ਤੇਰੇ 'ਚ ਦੋਸਤੀ ਪੈ ਗਈ ਚੰਗੇ ਕਰਮਾਂ ਨਾਲ। ਵੇਖੋ, ਬੋਲੋ ਜਸਪਾਲ ਸਿੰਘ, ਬੋਲੋ। ਆਖੋ ਵਾਹਿਗੁਰੂ। ਸਮਝ ਰਹੇ ਹੋ ਮੈਂ ਕੀ ਕਹਿ ਰਿਹਾ? ਨਹੀਂ, ਤੁਹਾਨੂੰ ਗਵਾਚ ਗਏ ਸੋ ਕਿਤੇ। ਧਰਮ ਸੇਤੀ ਵਪਾਰ, ਧਰਮ ਕਿੱਥੋਂ ਸ਼ੁਰੂ ਹੋਣਾ? ਕਰਮ ਤੋਂ। ਪਤਾ ਲੱਗ ਰਿਹਾ ਜੀ ਕਿੱਥੋਂ? ਜੇ ਕਰਮ ਹੀ ਨਹੀਂ ਤੇਰੇ ਚੰਗੇ ਤਾਂ ਗਾਤਰਾ ਪਾਉਣ ਦਾ ਤੈਨੂੰ ਕੀ ਫਾਇਦਾ?
आखो वाहिगुरू जनेऊ पाउण दा तेनू अज तक जिहड़ी अज दी मूवमेंट आ ना जिहड़ी अज दा समां है आखो वाहिगुरू जिन्ना धर्म दा मजाक अज दे पीरियड विच उड्डिया है कदी सदियां तो इन्ना धर्म दा वपार मजाक नहीं उड्डिया जिन्ना अज उड्डिया है हिंदू हिंदू ना रहा नोट करो सिख उची बोलिया करो सिख मुसलमान ईसाई ईसाई ना रहा ये धर्म का मजाक नहीं फिर धड़ां दे धड़ मंदिर बन रहे धड़ां दे धड़ गुरुद्वारे बन रहे हर गली च गुरुद्वारा बन रहे बदल कुछ भी नहीं रहा धर्म तो बदल के रख देता है जिस बंदे ने धर्म का व्यापार किया है सची मुची जितना एक अख वाहिगुरु जितना एक गरीब बंदे का सब कुछ बदल जाता है जिदन तो वो अकाउंट च रहनी सहनी बहनी तुरनी बोलनी उदी अमीरी वाली होई जांदी जिहड़ी कल गरीबी वाली होए सुभाव बदलदा है जिहड़ी कल 2 रुपये की टॉफी लैंदा सी अज 10 वाली खरीददा है क्योंकि उदी लैवल सुरत दा बोलो असी उही गल्लां कर रहे हैं उत्थे खलोते हैं जिथे कल सां की फायदा होया मैनू जनेऊ पाउण दा आखो वाहिगुरू की फायदा होया मैनू सुन्नत कराउण दा छड्डो कम काफर हो जाओ दसो असी तो धर्म ना साड़ा कोई लेना देना नहीं जे धर्म दे कपड़े पाए जे आखो वाहिगुरु एक पुलिस वाले नू कहिंदे हो भाजी तुसी वर्दी पाई अपना फर्ज नहीं निभाउंदे तुसी नहीं पाई तुसी नहीं गुरु गोबिंद सिंह दी पाई आखो वाहिगुरु तुसी किन्ने क फर्ज निभा रहे हो मेरी ये हाथ जोड़ के बेनती है मैं कहिंदा सां धर्म नू व्यापार ना बनाओ धर्म नाल व्यापार करो धर्म नाल व्यापार फर्क दा पता है धर्मी बन के उहदा व्यापार करो सची मुची जिदन ये हो जूगा अंदरों दूसरा भाव खत्म हो जू दुर्जन दूजा भाव है मेरी हाथ जोड़ के बेनती है सतगुरु जिथों तक चैनल ते कोई सुन रहा है जिहड़ी मेरी धी मेरा वीर गुरसिख दूर दरेडे सुन रहा है इन्हां दे अंदरों दूसरा भाव खत्म कर दे इको ही आवाज रह जाए धन श्री गुरु ग्रंथ साहिब जी धन श्री गुरु ग्रंथ साहिब जी धन मेरा सतगुरु कृपा करे ये दो गल्लां चेते रख लियो केड़ी केड़ी दुर्जन तू जाल ते विछोड़ा विछोड़ा मर जा कंता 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 मैंने पति जी मैं कहता इन्हां नूं किन्हां नूं विछोड़े नूं ते दुर्जन नूं मैं कहता भी तुसी मेरे कोलों ते हुण मैं विछाती जे सुरत दी छेज कंता तू सौ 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 छेजड़ी कंता आण के हुण छेज ते सौ हुण ये दोवे चीज़ां मेरे च नहीं हैगियां केड़ी केड़ी दूजा भाव ते होमे ये मैं विचों ये वट सी ना जिहड़े मेरी सुरत दी चादर दे उत्ते ये मैं कढ़ते ने गरीब नवाज तू आण के हुण आराम नाल जदों कदी माछीवाड़े दे जंगल च सुत्ता है ऐश छेज ते भी आण के सौ मैं बेनती कर दी हाँ इत्थे सौ आण के सचमुच मैं कुछ नहीं कहूँगी तेनों ठाऊँगी नहीं तू आनंद ना सौई मैं कोई बुरियाई नहीं करूँगी जिहदे नाल तेरी नींद हराम होवे बुरियाइयां इत्थों ही शुरू होनियां दूजे भाव तो होमे तो मैं कढ़ ते कंता बोलो हाँ तू सौ छेजड़ी मैडा हब्बो दुख अलाहे मैंडा तू आण के छेज दे ते सौ मेरे सारे दुख दूर हो जाण सिखा सुन बाणी किन्नी सोहणी आ ये बाणी तू अणगौली कीती ये बाणी तू पैसे दे के पढ़ाई ये बाणी तू ठेके ते पढ़ाई जिहड़ा अखंडपुर साहिब रखाउणा है ना 48 घंटे गुरु की बाणी ठेके ते देती तुसी पढ़ो जितना एक जट पैली देंदा ना ठेके ते आखो वाहिगुरु भी तू ये खेती करी ते मैनू 2 साल का इन्ना बोलो समझ रहे हो ते इत्थे यही है भी तू मैनू बाणी सुना दी मेरे को पैसे ले ला ठेके ते तू सहज पाठ रख मेरी हाथ जोड़ के बेनती तेनू एक एक सिख नू
कोई अखंड पाठ साहब ना रखाओ आखो वाहेगुरु, कोई संपट पाठ ना रखाओ अपने घर सहज पाठ रखो, चार अंग रोज़ दे पढ़ो, पांच अंग रोज़ दे पढ़ो, पुछो बापू जी तुसी की मेरी रूह नूं उपदेश दिंदे हो, वेखो तुहानूं की कहिंदा भाई रे, बोलो भाई रे। ये तो तुसी हुण सुनिया नहीं कदी भी रब तुहानूं की कह रहा भरा, रब तुहानूं भाई रे राम कहो ना, अजे के राम कहो की तो कहिंदे मैं कहिंदा, कहिंदे मेरी होर गल सुन मेरे भरावा, गल सुन, राम चित ला के कही दा है, राम राम कहो, एक गल्लां करोगे जदों सहज पाठ करोगे, ये तुहाडे रखे घड़े, तुहाडे रखे नारियल, तुहाडे रखे हुए उत्ते मौली बद्धी हुई ते जगाइयां घिओ दियां जोतां, सिखा तेरा नहीं सवार सकदियां, तेरा सवार सकदी तू खुद बाणी पढ़े, खुद बाणी दे नाल गल्लां करें। खैर कल फिर सही आखो वाहेगुरु, बचन तो बथेरे करन वाले पर जाप साहब की कथा रहिंदी आ ते ओह रिकॉर्ड करवाउणी, दिल्ली तो आरंभ की है संगत दिल्ली तो आई, आखो वाहेगुरु। के हुसनल वजू है, बोलो हां, के हुसनल वजू मैन वजूद, जेड़ा तेरा वजूद है ना, जिन्हें जिन्हें तैनू वेख्या फिर होर किसी नहीं वेख्या, नंद लाल साहब ने वेख्या तेनू, आखो वाहेगुरु। असी तो तस्वीर चो वेख्या की जी, बोल बीबा तू भी, असी तो जे तेरी तस्वीर इन्नी सोहनी है, तेरी तस्वीर वल वेंद्या वेंद्या दिल नहीं करता अखां पुट्टण नू, तू कितने का होएगा, आखो वाहेगुरु, पकड़ रहे हो जी, तू कि तरह का होएगा, जिन्होंने तेनू वेख्या ना, आखो वाहेगुरु। भाई नंद लाल साहब कहिंदा मैं उदन का होर किसी नू वेख्या ही नहीं, इन्हां अखां ने किसी होर नू वेख्या ही नहीं, इन्ने सोहने वजूद वाले, कि हुसनल वजू है तमामुल रजू है, तमामुल रजू ख्याल रखने वाला, एक का ख्याल नहीं तू रखता, आखो वाहेगुरु। किसी सिंह के चार पुत हो ते चौवां दे विच्चों जे तीन का ख्याल रख के एक किते ना किते सुरत चो निकल जाता भी तेरा नहीं मैं ख्याल रखना, तू मेरे आखे नहीं लगता, आ सारी दुनिया वो आखे नहीं लगती, आखो वाहेगुरु, बोलो वो फिर भी सारिया का उच्ची बोलिया करो, होर आनंद आओ। एक एहो जे किरत कान ने जिहड़े सवेर तो बकरे वढ़ने शुरू कर दे, जिहड़े मुर्गे वढ़ने शुरू कर दे, आखो वाहेगुरु। एक एहो जे जिहड़े सवेर तो शराब पींदे, एक एहो जे सवेर तो मूँह च तंबाकू ला लेंदे, एक एहो जे जिहड़े धियां मार दे पेट विच, मगर वेख तू किड्डा महान है, तमामुल रजू है, रजू मैने ख्याल रखण वाला, बोलो जरा रजू मैने, हमेसल सलामै, एक दिन लई नहीं तू, तू सदा रहण वाला है, तेरे वर्गा रब, आखो वाहेगुरु। कच्चे नाल ते तां लाईए भी ए कल नू जिहदे नाल मैं लाई ए तोड़ गया मर गया ते फिर की करूं, तेनू ते इन्ना भी भरोसा मेरा गुरु देंदा है भी उन्हें कदी मरना नहीं, वेख तेरी यारी उन्हां नाल जिहड़े मर गए ते मर रहे, आखो वाहेगुरु, गज के बोलो, मर गए ते मर रहे उन्हां नाल यारी, ऐ कौन है जी, ये मेरे पड़दादे दा गुरु है जी, हाजिर रहो, ए फोटो के दी मेरे पड़दादे दे गुरु दी, ए के दी है, ये मेरे दादे दे, पकड़ रहे हो, ये मेरे, ते मैं क्या पड़दादे वाला किथे गया, सुनो जिहड़ा पड़दादे वाला गुरु किथे गया, कहिंदे मर गया, मैं गुरु नहीं, गहरा जरो, गुरु मर गया, फिर लोगों नू जवाऊ कौन है, लोको अखां खोलो, गुरु कदी मरदा नहीं, गुरु कदी जमदा नहीं, थापिया ना जाए, वो ना जमया है ना मरदा है, आपे आप निरंजन, वो कोई अजीम हस्ती आ, अजीम
ਜਿਹੜੀ ਨਾ ਜੰਮਦੀ ਨਾ ਮਰਦੀ ਨਾ ਆਉਂਦੀ ਨਾ ਜਾਂਦੀ ਉਹਦੇ ਬਾਰੇ ਲਿਖਿਆ ਹਮੇਸਲ ਸਲਾਮੇ ਸਲੀਖਤ ਮੁਦਾਮੇ। ਉਹਦੀ ਇੱਕ ਹੋਰ ਸਿਫਤ ਬੜੀ ਸੋਹਣੀ ਦੱਸੀ ਜੇ ਇਤਰਾਂ ਬੈਠੋ ਸੋਹਣੀ ਤਰ੍ਹਾਂ ਐ ਨਿਆਲ ਹੋ ਕੇ ਉਹਨੂੰ ਬੋਲਣ ਦਾ ਸਲੀਕਾ ਬੜਾ ਆ। ਆਖੋ ਵਾਹਿਗੁਰੂ ਉਹਨੂੰ ਬੋਲਣ ਦਾ ਧੰਨ। ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਲਾ ਲਓ ਅਤੇ ਸਾਹਿਬ ਗੁਰੂ ਨਾਨਕ ਸਾਹਿਬ ਨੂੰ ਲਾ ਲਓ, ਆਖੋ ਵਾਹਿਗੁਰੂ। ਉਹ ਕਹਿੰਦੇ ਸਿੱਧ ਪੁੱਛਣ ਸੁਣ ਬਾਲਿਆ, ਉਹ ਇਤਰਾਂ ਬੋਲਦੇ ਬੱਚਾ ਕਹਿ ਕੇ ਬੁਲਾਉਂਦੇ ਅਤੇ ਬਾਬਾ ਬੜੇ ਸਲੀਕੇ ਨਾਲ ਬੋਲਦਾ, ਬਾਬਾ ਆਖੇ ਨਾਥ ਜੀ ਜੀ, ਹਰ ਇੱਕ ਨੂੰ ਜੀ ਕਹਿ ਕੇ ਬੁਲਾਉਂਦਾ। ਉਹਨੂੰ ਬੋਲਣ ਦਾ ਕੀ ਹੈ, ਸਲੀਕਾ ਹੈ। ਮਹਾਰਾਜ ਪਾਤਸ਼ਾਹ ਕਹਿੰਦੇ ਅੱਜ ਤੋਂ ਨਹੀਂ, ਜਦੋਂ ਤੋਂ ਤੇਰੀ ਹੋਂਦ ਬਣੀ ਆ ਤੈਨੂੰ ਬੋਲਣ ਦਾ ਬੜਾ ਸਲੀਕਾ ਹੈ। ਸਲੀਖਤ ਮੁਦਾਮੇ, ਮੁੱਢ ਕਦੀਮ ਤੋਂ, ਮੁੱਢ ਕਦੀਮ ਤੋਂ ਤੈਨੂੰ ਇੰਨਾ ਬੋਲਣ ਦਾ ਸਲੀਕਾ ਹੈ ਕਿ ਮਿੱਠ ਬੋਲੜਾ ਜੀ, ਲੱਕ ਸਿੱਧਾ ਰੱਖੋ, ਰਸ ਪੀਓ ਵਿੱਚੋਂ ਮਿੱਠ ਕੌਣ ਹਾਂ ਸੰਭਲ ਥੱਕੀ ਜੀ, ਸੰਭਲ ਥੱਕੀ ਦਾ ਮਤਲਬ ਕਰ ਲੋਗੇ, ਯਾਦ ਕਰ ਕਰਕੇ ਥੱਕ ਗਈ ਹਾਂ ਵੀ ਇਤਿਹਾਸ ਜਦੋਂ ਤੋਂ ਕਦੀ ਦੁਨੀਆ ਬਣੀ ਆ ਮੈਂ ਇਹ ਗੱਲ ਕਿਤੇ ਲੱਭ ਲਾਂ ਕਿਤੇ ਰੱਬ ਵੀ ਕਿਸੇ ਨੂੰ ਫਿੱਕਾ ਬੋਲਿਆ ਹੈ। ਹਾਂ ਸੰਭਲ ਥੱਕੀ ਜੀ, ਉਹ ਕਦੇ ਨਾ ਬੋਲੇ ਕੌੜਾ, ਕੌੜਾ ਬੋਲ ਨਾ ਜਾਣੇ ਪੂਰਨ ਭਗਵਾਨੇ। ਕੌੜਾ ਕਿਸੇ ਨੂੰ ਉਦੋਂ ਬੋਲੀਦਾ ਜਦੋਂ ਕਿਸੇ ਦੇ ਔਗਣ ਚ ਤਾਰੀਏ, ਮਗਰ ਉੱਥੇ ਲਿਖਿਆ ਕੌੜਾ ਬੋਲ ਨਾ ਜਾਣੇ ਪੂਰਨ ਭਗਵਾਨੇ, ਔਗਣ ਕੋ ਨਾ ਚਤਾਰੇ ਔਗਣ। ਅਤੇ ਜਦੋਂ ਕਿਸੇ ਦੇ ਔਗਣ ਹੀ ਨਹੀਂ ਚਤਾਰਦਾ ਫਿੱਕਾ ਤੇ ਤਰ੍ਹਾਂ ਬੋਲੂ। ਸਲੀਖਤ ਮੁਦਾਮੇ, ਮੁੱਢ ਕਦੀਮ ਤੋਂ ਤੇਰਾ ਸੁਭਾਅ ਇਸ ਤਰ੍ਹਾਂ ਦਾ, ਤੂੰ ਕਦੀ ਬੋਲ ਪੀ ਗੋਲ ਪੱਗ ਵਾਲਿਆ ਫਿੱਕਾ ਕਿਸੇ ਨੂੰ ਬੋਲਿਆ ਨਹੀਂ। ਆਪਣੇ ਵੱਲ ਵੇਖੋ ਅਤੇ ਰੱਬ ਵਿੱਚ ਇੰਨਾ ਕੀ ਤੱਕੜੀ ਲਾ ਕੇ ਕਸਵੱਟੀ ਲਾ ਕੇ ਵੇਖ ਲਓ, ਅਸੀਂ ਦਿਹਾੜੀ 'ਚ ਕਿੰਨੀ ਵਾਰ ਫਿੱਕਾ ਬੋਲ ਜਾਂਦੇ ਹਾਂ, ਫਿੱਕਾ ਕਹਿ ਜਾਂਦੇ ਹਾਂ। ਇੰਨਾ ਹੀ ਤੁਹਾਡਾ ਅਤੇ ਰੱਬ ਦਾ ਫਰਕ ਆ, ਮੇਰਾ ਅਤੇ ਰੱਬ ਦਾ ਫਰਕ ਆ। ਆਖੋ ਵਾਹਿਗੁਰੂ। ਗਨੀਮੁਲ ਸ਼ਿਕਸ਼ਤੇ, ਸ਼ਿਕਸ਼ਤੇ ਮੈਂ ਉਹਨਾਂ ਦਾ ਹਰਾਉਣਾ, ਤੂੰ ਗਰੀਬਾਂ ਦਾ ਯਾਰ ਹੈ ਅਤੇ ਹੰਕਾਰੀਆਂ ਨੂੰ ਸ਼ਿਕਸ਼ਤ ਦੇਣਾ। ਸ਼ਿਕਸ਼ਤ ਮੈਨੇ ਹਰਾਉਣਾ, ਹਰਾਉਣਾ ਜਿਹੜੇ ਬੜੇ ਬੜੇ ਹੰਕਾਰੀ ਕਿਸੇ ਕੋਲੋਂ ਨਹੀਂ ਨਾ ਹਰਦੇ, ਹਰਨਾਕ ਸਵਰਗਿਆਂ ਨੂੰ ਤੂੰ ਨੱਥ ਪਾਉਣਾ ਹੈ। ਆਖੋ ਵਾਹਿਗੁਰੂ। ਬੜੇ ਬੜੇ ਹੰਕਾਰੀ ਲੋਕ ਜਿਨ੍ਹਾਂ ਨੂੰ ਕੋਈ ਨਹੀਂ ਸੀ ਨੱਥ ਪਾਉਂਦਾ, ਉਹਨੂੰ ਤੂੰ ਨੱਥ ਪਾਉਣ ਵਾਲਾ ਰੱਬ ਪਾਉਂਦਾ ਜੇ ਨੱਥ, ਡਰ ਕੇ ਰਿਹੋ। ਆਖੋ ਵਾਹਿਗੁਰੂ। ਕੀ ਆਖਿਆ ਮੈਂ, ਡਰ ਕੇ ਰਿਹੋ, ਧਰਤੀ 'ਤੇ ਆਕਾਸ਼ ਚੜਾਵੇ। ਇਹ ਬੜੀ ਵੱਡੀ ਪਾਵਰ ਜੇ ਲੋਕਾਂ ਨੂੰ ਦਿਸਦੀ ਨਹੀਂ ਜੇ, ਨਹੀਂ ਤਾਂ ਆ ਤੁਹਾਡੇ ਸਾਹਮਣੇ ਸਭ ਕੁਝ ਹੋਇਆ ਜੇ, ਬੋਰੀਆ ਬਿਸਤਰਾ ਸਾਫ਼ ਕਰਕੇ ਰੱਖਤਾ। ਆਖੋ ਵਾਹਿਗੁਰੂ। ਇਹ ਹਾਲੀ ਵੀ ਨਹੀਂ ਪਤਾ ਲੱਗਾ, ਹਾਲੀ ਵੀ ਪਤਾ ਨਹੀਂ ਲੱਗਾ ਵੀ ਇਹ ਕੀ ਕਰ ਸਕਦਾ। ਇਹ ਕਹੋ ਵੀ ਰੱਬ ਕੀ ਨਹੀਂ ਕਰ ਸਕਦਾ, ਰੱਬ ਬੜਾ ਕੁਝ ਕਰਦਾ। ਜਲ 'ਤੇ ਥਲ ਕਰ, ਥਲ 'ਤੇ ਕੂਆਂ, ਕੂਪ 'ਤੇ ਮੇਰ ਕਰਾਵੇ, ਮੇਰਾ ਧਰਤੀ 'ਤੇ ਆਕਾਸ਼ ਚੜਾਵੇ ਅਤੇ ਚੜ੍ਹੇ। ਕੱਲ੍ਹ ਤੱਕ ਜਿਹੜੇ ਸੁਪਨੇ ਲੈਂਦੇ ਸੀ ਵੀ ਅਸੀਂ ਤਾਂ ਕਿਤੇ ਜਾਣਾ ਹੀ ਨਹੀਂ, ਉਹਨੇ ਹਰਫ ਵਾਂਗੂ ਮਿਠਾ ਕੇ ਰੱਖਤੇ। ਆਖੋ ਵਾਹਿਗੁਰੂ। ਗਨੀਮੁਲ ਸ਼ਿਕਸ਼ਤੇ, ਹੰਕਾਰੀਆਂ ਨੂੰ ਤੂੰ ਹਰਾਉਣਾ ਹੈ। ਗਰੀਬੁਲ ਪਰਸਤੇ, ਗਰੀਬ ਨਵਾਜ਼ ਹੈ ਜਿਨ੍ਹਾਂ ਨੂੰ ਕੋਈ ਹੌਸਲਾ ਨਹੀਂ ਦਿੰਦਾ, ਉਹਨਾਂ ਨੂੰ ਤੂੰ ਹੌਸਲਾ ਦੇਣਾ ਹੈ। ਵਾਹਿਗੁਰੂ। ਬੇਕਸਾਰਾ ਯਾਰ ਗੁਰ ਗੋਬਿੰਦ ਸਿੰਘ, ਬੇਕਸਾਰਾ ਯਾਰ ਗੁਰ ਗੋਬਿੰਦ ਸਿੰਘ, ਬੇ ਕਾਦਰੇ ਹਰ ਕਾਰ ਗੁਰ ਗੋਬਿੰਦ ਸਿੰਘ, ਕਾਦਰੇ ਇਤਰਾਂ ਦੇ ਤੂੰ ਗਰੀਬਾਂ ਨੂੰ ਹਰਾਉਣ ਵਾਲਾ, ਗਰੀਬਾਂ ਨੂੰ ਹਵਜਾਉਣੀ ਦੇਣ ਵਾਲਾ ਹੈ, ਨਵਾਜਣ ਵਾਲਾ ਹੈ ਅਤੇ ਹੰਕਾਰੀਆਂ ਨੂੰ ਹਰਾਉਣ ਵਾਲਾ ਹੈ। ਤੇਰੇ ਚਰਨਾਂ 'ਚ ਮੇਰੀ ਬਿਲੰਦੁਲ ਮਕਾਨ, ਜਿਹੜਾ ਤੇਰਾ ਮਕਾਨ ਆ ਦੁਨੀਆ 'ਤੇ ਬੜੇ ਵਾਈਟ ਹਾਊਸ ਸਭ ਤੋਂ ਜ਼ਿਆਦਾ ਮੰਨਿਆ ਹੈ। ਆਖੋ ਵਾਹਿਗੁਰੂ।
वाइट हाउस अमरीका का जिहड़ा पार्लीमेंट हाउस है ना राष्ट्रपति का लोग वेखण जाते हैं। मैं उत्थे भी खलोते ने एक दिन कथा हुई सी उत्थे अख वाहिगुरु 300 साले ते जिदन खालसे का साजना दिवस होया उत्थे दास की भी कथा सी। मैं क्या लोगो वाइट हाउस वेखण आउंदे हो कहते मेरा घर वेखण आओ आनंदपुर साहब वेखो आण के इत्थे वेख के ते तुहाडियां अखां ते शांत होणगियां भी बल्ले बल्ले बड़ा सोहना मकान आ अंदर नूं शांति कित्थों मिलूगी। वह जगह है जिथे आनंद पया मेरी माए सतगुरु मैं सतगुर तां पाया मन वजियां जिथे राग रतन परवार परियां। लोको केसगढ़ साहब दे मुकाबले दे उत्ते वाइट हाउस की होया दुनिया दे बड़े बड़े महल रोम दे बराबर नहीं। उदन उत्थे भजन किया आनंदपुर साहब समागम से सिखा तू कुछ ना करी अख वाहेगुरु जिहड़ा स्ट्रक्चर वेच रहिंदा उहनूं ना मिली। वेखो उत्थे कथा करदे कि असी जिहड़ा स्ट्रक्चर दे विच बैठा ना केसगढ़ साहब वाले दे उहनूं ना मिली। एक बार सामने बह के कितें अखां खोल के स्ट्रक्चर नूं वेख ला केसगढ़ साहब दे बिल्डिंग नूं वेख ला। जे तेरे अंदर ठंड ना पवे तो मेरा सिर कट दी अखां नाल वेखी भी इत्थे हो की रहा है इत्थे उत्थे की हो रहा है उत्थे अमृत मंडीए बोलो होर तो कोई संसार विच जगह है नहीं। वाइट हाउस दे विच बिल्डिंग होगी अमृत वंडिया जांदा जम्मण मरण तो रहत किया जांदा। आखो वाहिगुरु बुलंदल मकाने बुलंद मने हुंदा वड्डा वड्डे मकान वाले वाहिगुरु जमीनुल जमाने जमीन ते जमाने विच तेरे तो वड्डा घर किसे दा नहीं तेरे चरणा च मेरी तमीज़ुल तमामे तमीज बड़ी तेनू तमीज बड़ी अख वाहिगुरु। इत्थे तेगा लियांदा ते सामने सैद खां दा सिर आ गया नहीं पता लगा। वेखो सचेत हो के सुनो इत्थे तू तेगा चुकिया ते इतरां दा नागनी दे मूँह वाला तेगा भी जे ऐं कर दे सैद खां दा सिर धड़ नालों अलग होके धरती ते डिग पए तेरा इशारा ही सी मगर तू इत्थे तेगा लिया के खिला रहा ते सैद खां ने आखिया हुण मार दे नहीं जे सिर च मैं ते चार वार तुहाडे ते कर ले तुसी नहीं करदे। कहिंदे सैद खां मार के तेगा सिर तारा धड़ तो अलग तो कर दिंदा तेरी भैन खलोती विच जिहड़ी सडौरे हाथ जोड़ के खलोती है ना सडौरे सडौरे हरियाणे च वो जिहड़ी उत्थे इतना या खुदा लोकां तेनू किसे रूप च वेख्या हो भी तू गुरु तेग बहादुर का पुत्र है माता गुजर कौर का बोलो पुत्र है मगर मैं तेनू जानदी हाँ ना तात है ना मात है ना जात है ना पात है ना पुत्रे ना पुत्रे ना छत्रे ना मित्रे ये निशानियाँ खुदा दियाँ ने ते मैं तेनू तेग बहादुर साहब का पुत्र करके नहीं अरदास कर रही जिन्हू मैं अल्लाह कहनी हाँ जिन्हू हिंदू राम कहिंदा है जिन्हू मुसलमान खुदा कहिंदा है मैं तो उन्हू वेख के कहनी हाँ भी जे तू खुदा है ना तो तू इत्थे बैठी दे अंदर दी जानदा है मैं दुआ करदी हाँ मेरे भरा नू तेगे नाल ना मारी अपनी नज़र नाल मार दई इन्नी तेनू तमीज़ा तू तेगा उत्थे ही रोक लेना है तमीज़ल सारी तमीज़ दा मालक है रजूअल नदान है सारिया दी रुचि दा भंडार है सारिया दी रुचि रखदा है हर एक दे नाल तू जुड़िया होया है तेरे चरणा च मेरी हरी फुल अजीम हरी फुल मित्र बोलो हरी फुल का मतलब उच्ची बोलो जी तूड़ी ढोंद थक गए हो ना हरी फुल अजीम आंदा बहुत डाढ़ा तेरी मित्रता भी बड़ी जदी जदी तू बांह फड़ ली ना आखो वाहेगुरु ओदी तू कदी पिट्ठ नहीं लगन दी जिदा तू मित्र बन गयो हर जी बोलो जां तू मेरा मित्र है इतना पढ़िया ग्रोह बाणी
ਪੜੋ ਹਾਂ ਬਲਾਵਤਰਾ ਨਹੀਂ ਤੂੰ ਤੇ ਭਾਰ ਪਾਵੇ ਹਰ ਜੀ ਤੂੰ ਮੇਰਾ ਮਿੱਤਰ ਏ ਕਿਆ ਬਾਤ ਹੈ ਤਾਂ ਕਿਆ ਮੈਂ ਕਾੜਾ ਕਾੜਾ ਮਣੇ ਚਿੰਤਾ ਕਾੜਾ ਮਣੇ ਜੇ ਤੂੰ ਮੇਰਾ ਮਿੱਤਰ ਏ ਤੇ ਮੈਨੂੰ ਚਿੰਤਾ ਕਾਹਦੀ ਆਖੋ ਵਾਹਿਗੁਰੂ ਹਰੀ ਫੁੱਲ ਅਜ਼ੀਮੇ ਤੇਰੀ ਮਿੱਤਰਤਾ ਵੀ ਇੱਕ ਬੜੀ ਪਿਆਰੀ ਮਿੱਤਰਤਾ ਹੈ ਜਿਹਨਾਂ ਤੈਨੂੰ ਜਾਂ ਕਾ ਮੀਤ ਸਾਜਨ ਹੈ ਸਮੀਆਂ ਬੋਲੋ ਹਾਂ ਤਿਸ ਜਨ ਕੋ ਕਹੋ ਉਹਨੂੰ ਕਿਸੇ ਗੱਲ ਦੀ ਕਮੀ ਨਹੀਂ ਰਹਿੰਦੀ ਜਿਹਦਾ ਬੋਲੋ ਜਿਹਦਾ ਤੂੰ ਮਿੱਤਰ ਹੈ ਰਜ਼ਾਇਕ ਯਕੀਨੇ ਨਿਸ਼ਚੇ ਹੀ ਤੂੰ ਹਰ ਇੱਕ ਨੂੰ ਰੋਟੀ ਦਿੰਦਾ ਹੈ ਕੋਈ ਗਰੀਬ ਹੋਵੇ ਅਮੀਰ ਹੋਵੇ ਮਾੜਾ ਹੋਵੇ ਚੰਗਾ ਹੋਵੇ ਦੀਨ ਦਿਆਲ ਦਇਆ ਨਿਧ ਦੁੱਖ ਨ ਦੇਖਤ ਹੈ ਸਾਰਿਆਂ ਦੇ ਸਾਡੇ ਗੁਨਾਹ ਵੇਖ ਦੁੱਖ ਮਨੇ ਗੁਨਾਹ ਬੋਲੋ ਜਰਾ ਜਾਣਦਾ ਹੈ ਕਿ ਨਹੀਂ ਕੋਈ ਮੁਕਰਦਾ ਬੋਲੋ ਜੀ ਕੋਈ ਮੁਕਰਦਾ ਇਸ ਗੱਲ ਨੂੰ ਵੀ ਸਾਡੇ 'ਚ ਜਿਹੜੇ ਗੁਨਾਹ ਨੇ ਰੱਬ ਨਹੀਂ ਜਾਣਦਾ ਜਾਣਦਾ ਹੈ ਪਰ ਦੇਤ ਨਾ ਹਾਰੇ ਦਿਨੋਂ ਨਹੀਂ ਹਾਰਦਾ ਰਜ਼ਾਇਕ ਯਕੀਨੇ ਅਨੇਕੁਲ ਤਰੰਗ ਹੈ ਅਨੇਕਾਂ ਤਰੰਗਾਂ ਆ ਜਿੰਨੇ ਜੀਵ ਬੈਠੇ ਸਾਰੀਆਂ ਉਹਦੀਆਂ ਅਤੇ ਉਹ ਕੀ ਆ ਸਮੁੰਦਰ ਉਹ ਕੀ ਆ ਇਹ ਉਹਦੇ ਵਿੱਚੋਂ ਉੱਠੀਆਂ ਹੋਈਆਂ ਮਗਰ ਇਹਦੇ ਵਿੱਚੋਂ ਅਭੇਦ ਹੈ ਅਭੰਗ ਹੈ ਵੱਖਰਾ ਹੋ ਕੇ ਬੈਠਾ ਹੈ ਸਮੁੰਦਰ ਵਿੱਚੋਂ ਤਰੰਗਾਂ ਉੱਠੀਆਂ ਮਗਰ ਉਹਦੇ ਵਿੱਚ ਹੀ ਨਹੀਂ ਤੂੰ ਰਹਿ ਗਿਆ ਅਭੇਦ ਵੀ ਵਿੱਚ ਵੀ ਬੜਿਆ ਬੈਠਾ ਹੈ ਅਤੇ ਉਹਦੇ ਤੋਂ ਬਾਹਰ ਵੀ ਹੈ ਜਿਹੜੀ ਲਹਿਰ ਉੱਠ ਰਹੀ ਸਮੁੰਦਰ ਦੇ ਵਿੱਚੋਂ ਉਹਦੇ ਵਿੱਚ ਵੀ ਸਮੁੰਦਰ ਹੈਗਾ ਹੈ ਅਤੇ ਸਮੁੰਦਰ ਦੇ ਵਿੱਚੋਂ ਲਹਿਰ ਬਾਹਰ ਦਿਸ ਰਹੀ ਅਭੇਦ ਹੈ ਅਤੇ ਅਭੰਗ ਹੈ ਕਦੀ ਭੰਗ ਨਾ ਹੋਣ ਵਾਲੀ ਸ਼ਕਤੀ ਹੈ ਤੇਰੇ ਚਰਨਾਂ 'ਚ ਮੇਰੀ ਅਜ਼ੀਜ਼ੁਲ ਨਿਵਾਜ਼ ਹੈ ਅਜ਼ੀਜ਼ ਮੈਨੇ ਹੁੰਦੇ ਪਿਆਰੇ ਬੋਲੋ ਭਲਾ ਇਹ ਮੇਰਾ ਬੜਾ ਛੋਟੇ ਜਿਹੇ ਬੱਚੇ ਨੂੰ ਕਹਿੰਦੇ ਇਹ ਮੇਰਾ ਬੜਾ ਅਜ਼ੀਜ਼ ਆ ਅਜ਼ੀਜ਼ ਮੈਨੇ ਪਿਆਰਾ ਜਿਹੜੇ ਤੇਰੇ ਪਿਆਰੇ ਨੇ ਉਹਨਾਂ ਨੂੰ ਤੂੰ ਨਵਾਜਣ ਵਾਲਾ ਹੈ ਜਾਪ ਸਾਹਿਬ ਇਸ ਤਰ੍ਹਾਂ ਪੜ੍ਹਿਆ ਕਰੋ ਹਾਂ ਜਾਪ ਸਾਹਿਬ ਤੋਂ ਜਾਨ ਨਾ ਸਿੱਖੋ ਛਡਾਇਆ ਕਰੋ ਮੇਰੀ ਹੱਥ ਜੋੜ ਕੇ ਬੇਨਤੀ ਜਾਪ ਸਾਹਿਬ ਤੋਂ ਜਾਨ ਨਾ ਛਡਾਇਆ ਕਰੋ ਜਾਪ ਸਾਹਿਬ ਦੇ ਵਿੱਚ ਜਿਸ ਤਰ੍ਹਾਂ ਪਾਣੀ ਵਿੱਚ ਪਤਾਸਾ ਘੁਲ ਜਾਂਦਾ ਇਸ ਤਰ੍ਹਾਂ ਬਾਣੀ 'ਚ ਘੁਲ ਜਾਇਆ ਕਰੋ ਅੰਮ੍ਰਿਤ ਬਣ ਜਾਓਗੇ ਜਿੱਦਣ ਪਾਣੀ 'ਚ ਪਤਾਸਾ ਘੁਲ ਜਾਂਦਾ ਕੀ ਬਣ ਜਾਂਦਾ ਅੰਮ੍ਰਿਤ ਬਣ ਜਾਂਦਾ ਮਿੱਠਾ ਹੋ ਜਾਂਦਾ ਤੁਸੀਂ ਘੁਲੋ ਇਹਦੇ ਵਿੱਚ ਜਾਪ ਸਾਹਿਬ ਵਿੱਚ ਘੁਲੋ ਇੰਨੇ ਪਿਆਰ ਨਾਲ ਪੜ੍ਹੋ ਅਜ਼ੀਜ਼ੁਲ ਨਿਵਾਜ਼ ਹੈ ਪਿਆਰਿਆਂ ਨੂੰ ਉੱਚੀ ਬੋਲਿਆ ਕਰੋ ਨਵਾਜਣ ਵਾਲਾ ਹੈ ਤੇਰੇ ਚਰਨਾਂ 'ਚ ਮੇਰੀ ਗਨੀਮੁਲ ਖਿਰਾਜ ਹੈ ਖਿਰਾਜ ਦਾ ਮਤਲਬ ਹੁੰਦਾ ਡੰਨ ਲਾਉਣਾ ਖਿਰਾਜ ਜਿਹੜੇ ਗਨੀਮੁਲ ਨੇ ਹੰਕਾਰੀ ਉਹਨਾਂ ਨੂੰ ਤੂੰ ਕੀ ਦੇਣਾ ਹੈ ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਇਹਦੇ ਵਿੱਚ ਨਾਮ ਦਿਓ ਪਿਆਰਾ ਹੈ ਅਤੇ ਹਰਨਾਕਸ਼ ਜਿਹੜਾ ਹੈ ਉਹ ਹੰਕਾਰੀ ਆ ਨਾਮ ਦਿਓ ਰੱਬ ਦਾ ਪਿਆਰਾ ਹੈ ਪ੍ਰਹਲਾਦ ਰੱਬ ਦਾ ਪਿਆਰਾ ਹੈ ਅਤੇ ਜਿਹੜਾ ਹਰਨਾਕਸ਼ ਦਾ ਪਿਓ ਆ ਉਹ ਹੰਕਾਰੀ ਆ ਹਰਨਾਕਸ਼ ਨੂੰ ਡੰਡ ਦੇ ਰਿਹਾ ਹੈ ਅਤੇ ਪ੍ਰਹਲਾਦ ਨੂੰ ਨਿਵਾਜ ਰਿਹਾ ਹੈ ਇੱਥੇ ਵੀ ਲਿਖਿਆ ਗਨੀਮੁਲ ਖਿਰਾਜ ਹੈ ਹੰਕਾਰੀਆਂ ਨੂੰ ਡੰਨ ਲਾਉਣ ਵਾਲਾ ਤੇਰੇ ਚਰਨਾਂ 'ਚ ਮੇਰੀ ਨਿਰੁਕਤ ਨਿਰਉਕਤ ਉਕਤ ਮੈਨੂੰ ਹੁੰਦਾ ਦਲੀਲ ਹਾਜ਼ਰ ਰਹੋ ਇਸ ਤਰ੍ਹਾਂ ਬੈਠੋ ਥੋੜ੍ਹਾ ਥੱਕ ਗਏ ਹੋ ਇਸ ਤਰ੍ਹਾਂ ਬੈਠੋ ਤੁਸੀਂ ਵੀ ਬੈਠੋ ਜੀ ਆਖੋ ਵਾਹਿਗੁਰੂ ਜਿਹੜੀ ਤੇਰਾ ਸਰੂਪ ਬਾਰੇ ਵਰਣਨ ਕਰਨਾ ਹੈ ਇਹ ਗਲਤ ਗੱਲ ਆ ਤੇਰੇ ਸਰੂਪ ਦਾ ਵਰਣਨ ਨਹੀਂ ਹੋ ਸਕਦਾ ਨਿਰ ਉਕਤ ਉਕਤ ਮਨੇ ਦਲੀਲ ਤੇਰੇ ਬਾਰੇ ਕੋਈ ਦਲੀਲ ਨਹੀਂ ਦਿੱਤੀ ਜਾ ਸਕਦੀ ਜਿੰਨੀਆਂ ਦਲੀਲਾਂ ਦਿੱਤੀਆਂ ਜਾਂਦੀਆਂ ਨੇ ਮਸਕੀਨ ਸਾਹਿਬ ਕਹਿੰਦਾ ਸਾਰਾ ਜੀਵਨ ਕਥਾ ਕੀਤੀ ਆ ਹੁਣ ਥੋੜ੍ਹਾ ਜਿਹਾ ਪਤਾ ਲੱਗਣਾ ਸ਼ੁਰੂ ਹੋਇਆ ਜੋ ਮੈਂ ਕਿਹਾ ਉਹ ਬਹੁਤ ਘੱਟ ਸੀ ਪਤਾ ਲੱਗਾ ਉਹ ਕਿੰਨੀਆਂ ਦਲੀਲਾਂ ਦਿੱਤੀਆਂ ਤੁਸੀਂ ਕਦੀ ਜਪਜੀਤ ਸਾਹਿਬ ਦੀ ਕਥਾ ਸੁਣ ਕੇ ਵੇਖੋ ਇੱਕ ਇੱਕ ਤੁਕ ਵਿੱਚ ਕਿੰਨੀਆਂ ਕਿੰਨੀਆਂ ਦਲੀਲਾਂ ਦਿੱਤੀਆਂ ਨੇ ਮਗਰ ਇੱਥੇ ਲਿਖਿਆ ਨਿਰੁਕਤ ਪਤਾ ਲੱਗਾ ਨਿਰ ਉਕਤ ਮਣੇ ਦਲੀਲ ਉਕਤ ਮਣੇ ਜਿਹੜੇ ਤੇਰੇ ਸਰੂਪ ਨੂੰ ਵਰਣਨ ਕਰਨਾ ਉਹਦੇ ਸਾਹਮਣੇ ਜਿਹੜੀਆਂ ਵੀ ਦਲੀਲਾਂ ਦਿੱਤੀਆਂ ਸਭ ਛੋਟੀਆਂ ਨੇ ਤੂੰ ਬਹੁਤ ਵੱਡਾ ਹੈ ਦਲੀਲਾਂ ਉੱਚੀ ਬੋਲਿਆ ਕਰੋ ਤੂੰ ਬਹੁਤ ਵੱਡਾ ਹੈ ਅਤੇ ਦਲੀਲਾਂ
ਅਸੀਂ ਜਿੰਨੀਆਂ ਦੇ ਰਹੇ ਹਾਂ ਨਾ ਸਭ ਛੋਟੀਆਂ ਨੇ ਦਲੀਲਾਂ। ਉਹਦੇ ਸਾਹਮਣੇ ਕੋਈ ਤਰੇ ਮੁਕਤ ਬੇਭੂਤ ਹੈ, ਮਾਇਆ ਦੇ ਤਿੰਨਾਂ ਗੁਣਾਂ ਤੋਂ ਤੂੰ ਬਾਹਰ ਹੈ, ਪਰੇਆਂ ਤੋਂ, ਰਜੋ ਤੋਂ, ਤਮੋ ਤੋਂ ਅਤੇ ਸਤੋ ਤੋਂ ਤੂੰ ਪਰੇ ਹੈ। ਜਿਹੜਾ ਤੇਰਾ ਪ੍ਰਭੁਗਤ ਪ੍ਰਭਾ ਹੈ, ਜਿਹੜੀ ਤੇਰੀ ਬੜੀ ਆਭਾ ਹੈ ਨਾ ਜਿਹੜੀ, ਉਹ ਤਿੰਨਾਂ ਦੇ ਪ੍ਰਤੱਖ ਤੋਂ ਰਜੋ ਤਮੋ ਸਤੋ ਦੇ ਵਿੱਚ ਕੋਈ ਜੀਵ ਇਸ ਤਰ੍ਹਾਂ ਦਾ ਨਹੀਂ ਗਾ ਜਿਹਨੂੰ ਕਹਿ ਸਕਦੇ ਰਜੋ ਗੁਣ ਵਾਲਾ ਰੱਬ ਵਰਗਾ ਹੈ, ਤਮੋ ਗੁਣ ਵਾਲਾ ਅਤੇ ਸਤੋ ਗੁਣ ਵਾਲਾ ਨਾ ਨਾ। ਇਹਨਾਂ ਤਿੰਨਾਂ 'ਚੋਂ ਤੁਸੀਂ ਕਿਸੇ ਨੂੰ ਰੱਬ ਦੀ ਬਰਾਬਰਤਾ ਨਹੀਂ ਦੇ ਸਕਦੇ। ਕਿਹਨੂੰ ਦੇ ਸਕਦੇ ਹੋ? ਚੌਥੇ ਵਾਲੇ ਨੂੰ। ਕਿਹਨੂੰ? ਬਾਬਾ ਕਬੀਰ ਜੀ ਵਰਗਾ, ਨਾਮਦੇਵ ਵਰਗਾ। ਉੱਥੇ ਕਿਹਾ ਨਾਮੇ ਨਰਾਇਣ ਨਾਹੀਂ ਭੇਦ, ਕਿਉਂਕਿ ਉਹ ਚੌਥੇ ਪਦ ਵਿੱਚ ਬੈਠਾ ਸੀ। ਤਿੰਨਾਂ ਗੁਣਾਂ ਵਾਲਾ ਸਰੂਪ ਤੇਰਾ ਨਹੀਂ ਕਿਤੇ ਹੈਗਾ। ਆਖੋ ਵਾਹਿਗੁਰੂ। ਵੈਸੇ ਤੂੰ ਤਿੰਨਾਂ ਗੁਣਾਂ ਵਿੱਚ ਵੀ ਹੈ। ਸੁਯੁਗਤ ਸੁਧਾ ਹੈ, ਪੂਰੇ ਦਾ ਪੂਰਾ ਤੂੰ ਅੰਮ੍ਰਿਤ ਹੈ। ਇੱਕ ਅੰਗ ਤੋਂ ਲੈ ਕੇ 1430 ਅੰਗ ਤੱਕ ਸਾਰਾ ਕਾਹਦੇ ਨਾਲ ਭਰਿਆ? ਹਰ ਅੰਮ੍ਰਿਤ ਭਗਤ ਭੰਡਾਰ ਹੈ, ਗੁਰ ਸਤ ਗੁਰ ਪਾਸੇ। ਅੰਮ੍ਰਿਤ ਦਾ ਭੰਡਾਰਾ ਹੈ ਤੇਰੇ ਚਰਨਾਂ 'ਚ ਮੇਰੀ। ਸਦੈਵ ਸਰੂਪ ਹੈ, ਜਿਹੜਾ ਤੇਰਾ ਸਰੂਪ ਆ ਸਦਾ ਰਹਿਣ ਵਾਲਾ ਹੈ। ਇੱਕ ਸਾਲ ਹਾਜ਼ਰ ਹੋ ਜੀ, ਗੁਆਚੇ ਤਾਂ ਨਹੀਂ। ਇੱਕ ਸਾਲ, ਦੋ ਸਾਲ, ਤਿੰਨ ਸਾਲ ਰਹਿਣ ਵਾਲਾ ਤੇਰਾ ਸਰੂਪ ਨਹੀਂ। ਇਹ ਦੁਨੀਆ, ਸਭ ਦੁਨੀਆ ਆਵਣ ਜਾਵਣੀ, ਬੋਲੋ। ਦੁਨੀਆ ਆਉਂਦੀ ਜਾਂਦੀ ਰਹਿੰਦੀ ਆ, ਤੂੰ ਉਸ ਤਰ੍ਹਾਂ ਹੀ ਖਲੋਤਾ ਹੈ। ਸਦਾ ਰਹਿਣ ਵਾਲਾ ਸਰੂਪ ਹੈ, ਸਦੈਵ ਸਰੂਪ ਹੈ, ਅਭੇਦੀ ਅਨੂਪ ਹੈ। ਭੇਦ ਤੋਂ ਰਹਿਤ ਹੈ ਅਤੇ ਉਪਮਾ ਤੋਂ ਰਹਿਤ ਆ ਤੇਰੇ ਚਰਨਾਂ 'ਚ ਮੇਰੀ। ਸਮਸਤੋ ਪਰਾਜ ਹੈ, ਪਰਾਜ ਮੈਨੂੰ ਹੁੰਦਾ ਪਰਾਜਿਤ ਕਰਨਾ। ਐਂ ਹਿੱਲ ਰਿਹਾ, ਪਤਾ ਲੱਗ ਰਿਹਾ ਕਿ ਸਾਰਿਆਂ ਨੂੰ ਹਰਾਉਣ ਵਾਲਾ ਹੈ, ਪਰਾਜਿਤ ਕਰਨ ਵਾਲਾ ਹੈ। ਤੈਨੂੰ ਅੱਜ ਤੱਕ ਕਿਸੇ ਨੇ, ਮਗਰ ਤੂੰ ਹਰ ਹੰਕਾਰੀ ਨੂੰ ਪਰਾਜਿਤ ਕੀਤਾ ਹੈ। ਲੋਕ ਕਹਿੰਦੇ ਜੀ ਵੇਖੋ ਫਲਾਣਾ ਇੰਨਾ ਜ਼ੁਲਮ ਕਰ ਰਿਹਾ, ਉਹਨੂੰ ਕਿਸੇ ਨੇ ਨਹੀਂ ਪੁੱਛਿਆ। ਮੈਂ ਕਿਹਾ ਹਾਲੀ ਉਹਦਾ ਧਿਆਨ ਨਹੀਂ ਪਿਆ। ਕੀ ਧਿਆਨ ਨਹੀਂ ਪਿਆ? ਉਹ ਤਾਂ ਬੜਿਆ ਬੜਿਆ ਗਨੀਮਲ ਸ਼ਕਸ਼ਤੇ ਉਹਦਾ ਨਾਮ ਆ, ਜਿੱਦਣ ਉਹਦਾ ਧਿਆਨ ਹੋਵੇ ਧੂਲ ਚਟਾ ਕੇ ਰੱਖ ਦਿੰਦਾ ਹੈ ਰੱਬ। ਲੋਕੋ ਡਰਿਆ ਕਰੋ ਰੱਬ ਤੋਂ, ਧੀ ਮਾਰਨ ਲੱਗੇ, ਸ਼ਰਾਬ ਪੀਣ ਲੱਗੇ, ਦਾੜਾ ਕੱਟਣ ਲੱਗੇ। ਮੈਂ ਕਈ ਵਾਰ ਵੇਖਦਾ ਜਿਹੜੇ ਪਾਰਕਾਂ ਦੇ ਵਿੱਚ ਸੈਰ ਕਰਦੇ, ਇਹ ਦਾੜੀਆਂ ਕੱਟੀਆਂ, ਕੇਸ ਕੱਟੇ, ਟੋਪੀਆਂ ਪਾਈਆਂ, ਇਹ ਉਹ ਲੋਕ ਨੇ ਜਿਹੜੇ ਰੱਬ ਤੋਂ ਡਰਦੇ ਨਹੀਂ, ਰੱਬ ਦੀ ਹੋਂਦ ਤੋਂ ਡਰਦੇ ਨਹੀਂ। ਕਟਾ ਲਾਂਗੇ ਤਾਂ ਕੀ ਹੋਜੂ? ਉਹ ਤੁਹਾਡੇ ਵਰਗਾ ਕਾਲਾ ਨਹੀਂ ਵੀ ਅੱਜ ਤੁਸੀਂ ਦਾੜੀ ਕਟਾਈ ਅਤੇ ਰਾਤ ਨੂੰ ਤੁਹਾਨੂੰ ਡੇਗ ਦਵੇ, ਇਸ ਤਰ੍ਹਾਂ ਦਾ ਕਾਲਾ ਨਹੀਂ ਹੋ। ਤੇਰੇ ਘਰ ਸਦਾ ਸਦਾ ਹੈ ਨਿਆਉ, ਤੇਰੇ ਘਰ ਜਿੰਨੇ ਕੇਸ ਕੱਟੇ ਨੇ ਸਿੱਖ ਹੋ ਕੇ, ਆਖੋ ਵਾਹਿਗੁਰੂ। ਜਿੰਨੇ ਸ਼ਰਾਬ ਪੀਤੀ ਸਿੱਖ ਹੋ ਕੇ, ਉਦਣ ਵੀ ਦਾਸ ਨੇ ਇੱਕ ਕਥਾ ਚੈਨਲ 'ਤੇ ਕਰਦਿਆਂ ਕਿਹਾ ਸੀ ਬੰਗਲਾ ਸਾਹਿਬ, ਆਖੋ ਵਾਹਿਗੁਰੂ। ਲੋਕੋ ਮੈਂ ਤੁਹਾਨੂੰ ਕਰੋੜਾਂ ਘਰ ਵਿਖਾਉਣਾ ਜਿਹੜੇ ਸ਼ਰਾਬ ਪੀ ਕੇ ਉੱਜੜੇ। ਇਤਰਾ ਬੈਠੋ, ਸੋਹਣੀ ਤਰ੍ਹਾਂ ਸੁਚੇਤ ਹੋ। ਸ਼ਰਾਬ ਪੀ ਕੇ ਮੈਨੂੰ ਇੱਕ ਘਰ ਦਿਖਾਓ ਜਿਹਨੇ ਅੰਮ੍ਰਿਤ ਛਕਿਆ ਅਤੇ ਉਹਦਾ ਘਰ ਉੱਜੜਿਆ ਹੋਵੇ। ਕੋਈ ਇੱਕ ਘਰ ਲੱਭ ਕੇ ਲਿਆ ਦਿਓ ਵੀ ਇਸ ਬੰਦੇ ਨੇ ਅੰਮ੍ਰਿਤ ਛਕ ਲਿਆ, ਪਰਿਵਾਰ ਸਮੇਤ ਇਹਦਾ ਘਰ ਬਰਬਾਦ ਹੋ ਗਿਆ ਜੀ। ਤੁਹਾਡੀ ਭਾਸ਼ਾ 'ਤੇ ਕਈ ਵਾਰ ਤੋਂ ਸਾ ਸੁਣਿਆ ਹੈ, ਇਹ ਬੰਦੇ ਦੇ ਘਰ ਜਿੱਦਣ ਜੀ ਸ਼ਰਾਬ ਬੜੀ ਹੈ ਨਾ, ਇਹਦਾ ਘਰ ਬਰਬਾਦ ਹੋ ਗਿਆ। ਸੁਣੇ ਜੇ ਕਿ ਨਹੀਂ? ਬੋਲੋ, ਬੋਲਦੇ ਨਹੀਂ ਜੇ? ਸੁਣੇ ਨੇ ਵੀ ਇਸ ਬੰਦੇ ਦੇ ਘਰ ਜਿੱਦਣ ਦੀ ਸ਼ਰਾਬ ਕਲਯੋਗਣ ਵੜੀ ਆ, ਇਹਦਾ ਘਰ ਇੱਕ ਲੱਭ ਦਿਓ ਮੈਨੂੰ ਜਿੱਥੇ ਤੁਸੀਂ ਲੱਭ ਕੇ ਪ੍ਰਮਾਣ ਲਿਆ ਦਿਓ। ਆਹ ਚੰਗਾ ਭਲਾ ਬੰਦਾ ਹੁੰਦਾ ਸੀ ਜਿੱਦਣ ਦਾ ਇਹਨੇ ਅੰਮ੍ਰਿਤ ਛਕਿਆ, ਇਹਦਾ ਘਰ ਬਰਬਾਦ ਹੋ ਗਿਆ। ਉਹ ਗੁਰੂ ਕੇ ਸਿੱਖੋ, ਅੱਖਾਂ ਖੋਲੋ, ਸ਼ਰਾਬ ਪੀਣਾ ਪਾਪ ਆ, ਧੀ ਮਾਰਨੀ ਪਾਪ ਆ, ਨਾਰੇ ਚੇਤ ਪਾਪ ਤੋਂ ਲੋਕੋ ਡਰੋ, ਸ਼ਰਾਬ ਨਾ ਪੀਓ ਬਰਬਾਦ ਹੋ ਜਾਓਗੇ। ਪੀਣ ਵਾਲੀ ਚੀਜ਼ ਪੀਓ, ਪੀਓ ਪੌਲ ਖੰਡੇ ਧਾਰ, ਪੀਓ ਪੌਲ ਖੰਡੇ ਧਾਰ, ਪੀਓ। ਹੋਵੇ ਜਨਮ ਸੋਹਿਲਾ, ਹੋਵੇ ਜਨਮ ਸੋਹਿਲਾ, ਹੋਵੇ ਸਦੈਵ ਸਰੂਪ ਹੈ, ਅਭੇਦੀ ਅਨੂਪ ਹੈ, ਸਮਸਤੋ ਪਰਾਜ ਹੈ, ਸਾਰਿਆਂ ਨੂੰ ਹਰਾਉਣ ਵਾਲਾ ਹੈ, ਸਦਾ
ਸਰਬ ਸਾਜ ਹੈ, ਸਾਰਿਆਂ ਨੂੰ ਸਾਜਣ ਵਾਲਾ ਹੈ, ਸਾਰਿਆਂ ਦੀ ਉਤਪਤੀ ਕਰਨ ਵਾਲਾ, ਤੇਰੇ ਚਰਨਾਂ 'ਚ ਮੇਰੀ। ਅਗਲੇ ਸ਼ਬਦ ਕੱਲ੍ਹ ਨੂੰ ਰਾਤ ਨੂੰ ਵਿਚਾਰਾਂਗੇ, ਦੋ ਦੀਵਾਨ ਰਾਤ ਦੇ ਨੇ, ਸਵੇਰ ਦੇ ਹੈ ਨਹੀਂ, ਮੁਆਫ਼ੀ ਦਿਓ। ਗੁਰੂ ਕਿਰਪਾ ਕਰੇ, ਤੁਹਾਨੂੰ ਅੰਮ੍ਰਿਤ ਵੇਲੇ ਉੱਠਣ ਦੀ ਸਮਰੱਥਾ ਬਖਸ਼ੇ ਮੇਰਾ ਗੁਰੂ। ਮੈਂ ਤਾਂ ਕਦੀ ਨਹੀਂ ਕਹਿੰਦਾ ਹੁੰਦਾ ਸਿੱਖ ਨੂੰ ਰੱਬ ਮਾਇਆ ਦੇਵੇ। ਵੇਖੋ ਨਾਰਾਜ਼ ਹੋ ਜਾਓਗੇ, ਮੈਨੂੰ ਪਤਾ ਦੁਕਾਨਦਾਰ ਹੋ, ਆਖੋ ਵਾਹਿਗੁਰੂ। ਕਦੀ ਦਾਸ ਨੇ ਅਰਦਾਸ ਨਹੀਂ ਕੀਤੀ ਰੱਬ ਤੁਹਾਨੂੰ ਮਾਇਆ ਦੇਵੇ। ਮਾਇਆ ਨਿਤਨੇਮ ਦੇ ਪਿੱਛੇ ਰੁਲਦੀ ਫਿਰਦੀ, ਨਿਤਨੇਮੀਆਂ ਦੇ ਪਿੱਛੇ ਰੁਲਦੀ ਫਿਰਦੀ। ਨੌ ਨਿਧੀ, 18 ਸਿੱਧੀ, ਕੀ ਆ ਅੱਗੇ ਅੱਗੇ ਕਿ ਪਿੱਛੇ ਪਿੱਛੇ? ਤੁਸੀਂ ਨਾਮ ਜਪਣਾ ਸ਼ੁਰੂ ਕਰ ਦਿਓ, ਹਰ ਚੀਜ਼ ਤੁਹਾਡੇ ਪਿੱਛੇ ਭੱਜੂਗੀ, ਨਹੀਂ ਤਾਂ ਮਰ ਜਾਓਗੇ ਪਿੱਛੇ ਭੱਜਦੇ ਭੱਜਦੇ, ਇਹਨੇ ਹੱਥ ਨਹੀਂ ਜੇ ਆਉਣਾ। ਤੁਸੀਂ ਨਾਮ ਫੜ ਲਓ ਹੱਥ ਵਿੱਚ, ਸਭੇ ਥੋਕ ਪ੍ਰਾਪਤ, ਅਤੇ ਜੇ ਆਵੇ ਇੱਕ ਇੱਕ ਹੱਥ 'ਚ ਆ ਗਿਆ ਤਾਂ ਸਭ ਕੁਛ ਹੱਥ 'ਚ ਆ ਜਾਓ। ਭੁੱਲਾ ਨਾ ਚਿਤਾਰਿਓ, ਅਸੀਸ ਬਖਸ਼ੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਬੇਅੰਤ ਅੰਮ੍ਰਿਤ ਸੰਚਾਰ ਹੋਏ ਨੇ, ਗੁਰੂ ਰਹਿਮਤਾ ਕਿਰਪਾ ਕਰੇ, ਹੋਰ ਇਹ ਲਹਿਰ ਚੱਲੇ, ਸਿੱਖੀ ਸਦਾ ਪ੍ਰਫੁੱਲਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।